उत्तम पंथ सुनयो गुरु संगत चेह मिलन से जम द्रास मटाई ईश्वर दास पाठ की रचती राम दास सुनाई सुखल गुरु सेवे सहनिस सहज सुभाय दर्शन पर से गुरु कै जन्म मरण दुख जाए हो वै सिफत कसम दी नुर अरसों पुरसों चकी है तुंद डिठे सच्चे पातशाह मद जन्म जन्म दी गटी है सज्जन सच्चा पातशाह शेषा देशा इस पास बैठिया क्रोधी है सब नाम दा वेसाव सज्जन सच्चा पातशाह शाह इस पास बैठे आ सो ही है सपना दिसना साहिब जियो सिख ओंकार सतगुर प्रसाद राग सूही शांत महला पहला घर चौथा जिन किया तिन देखिया जग धंधड़े लाया दान तेरे घट चानना तन चंद जी पाया जिन किया तिन देखिया जग धंधड़े लाया दान तेरे घट चानना तन चंद जी पाया चंदो जी पाया दान हर कै दुख अंधेरा उठ गया गुण जंज लाड़े नाल सो है बरख मोहनिय लया विवाह हुआ शोभ से थी पंच शब्दी आया जिन किया तिन देखिया जग धंधड़े लाया ओंबल हारी साजना मीता अवरीता एहो तन जिन स्यों कटिया मन लियड़ा दीता लिया ता दिया मान जिन स्यों से सजन क्यों विसरे जिन दिस आया हो है रंगा जी से थी गैरह है सगल गुण अवगुण ना कोई हो है नीता नीता पाँव बलहारी साजना मीता अवरीता गुना का होवे वासदा कट वास नहीं जय जे गुण होवण साजना मिल साज करी जय साज करी जय गुण है किरी छोड़ अवगण चली है पहरे पटंबर कर अडंबर अपना पिड़ मरी है जिथे जाए बही है भला कही है झूले अमृत बीज है गुणा का होवे वासला घट वास नहीं जय आप करे किसे आखी है होर करे ना कोई आखण का को जाई है जे भूलड़ा होई जे होए भूला जाए कही है आप करता क्यों भुल सुने देखे बाज कहे दान अण मंगया देवे दान दे दाता जग विधाता नानका सच सोई आप करे किसे अखी है होर करे ना कोई दान दे दाता जग विधाता नानका सच सोई आप करे किसे आखी है होर करे ना कोई वाहिगुरु जी की फतेह सतनाम श्री वाहिगुरु साहिब जी राम कली महला तीजा आनंद एक ओंकार सतगुर प्रसाद आनंद पया मेरी माए सतगुरु मैं पाया सतगुरता पाया से सिद्धी मन मजिया वाधाइया राज रतन परिवार भरिया शब्द कावणियाइया शब्दों का गावो हरि किरा मन जिने वसाया कहे नानक आनंद हुआ सतगुरु मह पाया हे मन मेरे तुसदा रे हर माले हर नाल रहो तू मन मेरे तू सब सारणा
अंगीकार हो करे तेरा सर्व सर्व सवर्ण सब नागला समर्थ स्वामी सूर्य मन हो सारे कहे नानक मन मेरे सदर हो हर नाले सच्चे साहेबा क्या नाही घर तेरे घर का तेरे सब कुछ है जिस दे सो पावे सदा सिद्ध सदा हर तेरी नाम मन वसावे नाम जिनके मन वसिया शब्द कनीरे कहे नानक सच्चे साहिब क्या नाही घर तेरे साचा नाम मेरा आधार साच नाम आधार मेरा जिन भुखा सब दवाइया कर शांत सुख मन आए बसिया जिन इच्छा सब पूजाइया सदा कुर्बान कीता गुरविट हो जिसिया है बटियाइया कहे नानक सुनो संत हो शब्द धरो प्यारो साचा नाम मेरा आधारो वाजे पंज शब्द जित घर सपागै घर सपागै शब्द वाजे कला जित कर धारिया पंज दूत दवस कीते काल कंठ मारिया तुद करन पाया तुद जन कौ से नाम हर कै लागी कहे नानक तह सुख हुआ तित कर अनहद वाजे अनद सुनहो वट भागी हो सग मनोरथ पूरे पार ब्रह्म प्रभ पाया उतरे सगल विसूरे दुख रोग संताप उतरे सुनी सच्ची बाणी संत साजन कहे सरसरे कहते पवित सतगुर रहया पर पूरे भगवंत नानक गुरु चरण लागे वाजे अनहद पूरे सुनिए पुनीत कहते पवित सतगुर रहया पर पूरे भगवंत नानक गुरु चरण लागे वाजे अनहद पूरे वाहेगुरु जी का खालसा वाहेगुरु जी की फतेह। नानक दास अरदास जियो पंड सब तेरा कहो नानक सब तेरी वडियाई कोई नाम ना जाने मेरा किनेता निवारण हरा दुखता सुख रास को जानकी प्रभ अग्र अरदास प्रभ पास जानकी अरदास पूर्ण सच्चा साईं पूर्ण खबादा सदा सदा ओम तो दुख्याई पूर्ण कार श्री वह जी की प्रति सहाय बार श्री गुरु पातशाह जसवी प्रथम भगवती समरता दिन नाते अंतराय गुरु गुरु के अमरदास रामदास गुरु सहाय रतन हर गोबिंद गुरु सिंह श्री हरदास श्री हरकृष्ण जी ध्याय कर जिस पीछे सब जाई तेग बहादुर सिंह हर नौ भाई सब ताई हुए सारे दसम पातशाह साहिब श्री गुरु गोबिंद सिंह साहब जी सब थाई हुए सहाय सब थाई हुए सहाय दसम पातशाह श्री गुरु ग्रंथ साहब जी के पाठ दर्शन दर का ध्यान करके खालसा जी साहिब बोलो जी वाहेगुरु प्यारियाँ चौहान साहबजादियाँ चाड़ियाँ मुक्तियाँ पठियाँ जपियाँ तपियाँ जिन्हें नाम जपया वंटकी छकिया दीप जलाई दीप वाही दीप अंजित किया तिना प्यारियाँ सचारियों की पवित्र कमाई का ध्यान करके खालसा जी साहिब बोलो जी वाहेगुरु ਸਿੰਘੜੀਆਂ ਨੇ ਧਰਮ ਹੇਠ ਸਿਸ ਦਿੱਤੇ ਬੰਦ ਬੰਦ ਕਟਾਏ ਥੁੱਕਰੀਆਂ ਰੁਹਾਈਆਂ ਚਰਖੜੀਆਂ ਅਤੇ ਚੜੇ ਤਨ ਆਰਿਆਂ ਦਾ ਚਰਾਏ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਧਰਮ ਨਹੀਂ ਹਾਰਿਆ ਸਿੱਖੀ ਕਿੱਸਾਂ ਸਵਾਸਾਂ ਸਾਨੂੰ ਕਹਿੰਦਾ ਸਮੂਹ ਸ਼ਹੀਦ ਸਿੰਘਾਂ ਸਿੰਘੜੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਗੁਰੂ ਜੀ ਵਾਹਿਗੁਰੂ ਪੰਜਾਂ ਦਸਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਗੁਰੂ ਜੀ ਵਾਹਿਗੁਰੂ ਪ੍ਰਥਮੇ ਸਮੂਹ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਗੁਰੂ ਵਾਹਿਗੁਰੂ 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 ਚਿੱਤਾ ਦਾ ਚੇਤਾ ਬਲਕਰ ਸਦਕਾ ਸਰਬ ਸੁੱਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ
ਤਹਾਂ ਤਹਾਂ ਰਿਸ਼ਾ ਜਹਾਜ ਦੇਖ ਦੇਖ ਫਤਿਹ ਗੁਰੂ ਕੀ ਕਾਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਹੋਈ ਸਹਾਇ ਖਾਲਸਾ ਜੀ ਕੇ ਹੋਣ ਵਾਲੇ ਬੋਲੋ ਜੀ ਵਾਹਿਗੁਰੂ ਬਖਸ਼ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਰ ਦਾਨ ਵਿਸਾਹ ਦਾਨ ਭਰੋਸਾ ਦਾਨ ਬਬੀਕ ਦਾਨ ਦਾਨਾ ਸਰਦਾਨ ਮਹਾਂਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਸ ਦੇ ਸੁਨਾਮ ਚੁਣਕੀਆਂ ਝੰਡੇ ਹੁੰਦੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਮਨ ਨੀਵਾ ਮਤ ਉੱਚੀ ਮਤ ਪਾਤੇ ਰੱਖਿਆ ਅਕਾਲ ਪੁਰਖ ਵਾਹਿਗੁਰੂ ਜੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇਤਕਾਰ ਜੀ ਜਨਮ ਗੁਰਦੁਆਰਿਆਂ ਗੁਰੂ ਕੀਰਤਾਂ ਅਤੇ ਗੁਰਧਾਮਾਂ ਤੋਂ ਪੰਥ ਖਾਲਸੇ ਨੂੰ ਛੋੜਿਆ ਗਿਆ ਹੈ ਜਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀ ਦੌਲਤ ਦੀ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸੇ ਨੂੰ ਬਖਸ਼ੋ ਹੇ ਨਿਮਾਣਿਆਂ ਦੇ ਮਾਂ ਨਿਤਾਣਿਆਂ ਦੇ ਤਾਣ ਨਿਉਚਿਆਂ ਦੇ ਉਹ ਧੰਨ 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 ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬਿਨਤੀ ਹੈ ਜੀ ਆਪ ਜੀ ਦੇ ਅਕਾਲ ਹੁਕਮ ਅਨੁਸਾਰ ਜੇ ਹਰ ਜੀਵਨ ਦੇਖਿਆ ਅਤੇ ਹਰ ਹੁਕਮ ਹੁਕਮਾਂ ਦੇ ਇਕੱਲੇ ਆਵੇ ਨਾਨਕਾ ਸੱਦੇ ਉੱਚੇ ਜਾਵੇ ਵਿਰਖੈ ਸੇਚ ਸਭ ਜੰਤ ਇਕੱਠੀ ਇੱਕ ਤੱਤੇ ਇੱਕ ਬੁੱਧ ਮੁੱਠੀ ਅਸੁਰ ਅਦੁੱਖ ਪੈ ਉਸਤਦ ਜਿਉਂ ਜਿਉਂ ਔਧ ਬਿਹਾਣੀਆਂ ਦੇ ਮਹਾਂਭਾਗ ਉਤਸ਼ਾਹ ਆਪ ਜੀ ਵੱਲੋਂ ਬਖਸ਼ ਕੀਤੀ ਸੁਸ਼ਵਾਸਾਂ ਦੇ ਪੁੱਜਣ ਲੈ ਕੇ ਸਰਦਾਰ ਸਾਹਿਬ ਸਰਦਾਰ ਅਜੀਤ ਸਿੰਘ ਜੀ ਇਸ ਸੰਸਾਰ ਵਿੱਚ ਆਏ ਸਨ ਜੀ ਸੰਸਾਰ ਗੁਰਬਾਣੀ ਦੀ ਯਾਤਰਾ ਸਫਲ ਕਰਦੇ ਹੋਏ ਆਪ ਜੀ ਵੱਲੋਂ ਬਖਸ਼ ਕੀਤੀ ਸੁਸ਼ਵਾਸਾਂ ਕਰਦੇ ਹੋਏ ਲੋਕ ਲੋਕ ਸੁਧਾਰਦੇ ਹਨ ਜੀ ਉਹਨਾਂ ਦੀ ਆਤਮਾ ਦੇ ਕਲਿਆਣ ਵਾਸਤੇ ਰੂਹ ਦੀ ਸ਼ਾਂਤੀ ਵਾਸਤੇ ਆਤਮਿਕ ਸ਼ਾਂਤੀ ਵਾਸਤੇ ਮਹਾਰਾਜ ਜੀ ਬੜੀ ਸ਼ਰਧਾ ਸਹਿਤ ਆਪ ਜੀ ਦੇ ਪਾਵਨ ਪਵਿੱਤਰ ਚਰਨ ਆਪਣੇ ਗ੍ਰਹਿ ਵਿੱਚ ਗੁਰਮੁਖ ਪਰਿਵਾਰ ਨੇ ਪਵਾਏ ਹਨ ਧੁਰਤੀ ਬਾਣੀ ਰਾਹੀਂ ਤਿੰਨ ਸਗਲੀ ਚਿੰਤਨ ਉਚਾਈ ਜੀ ਦੇ ਸ੍ਰੀ ਅਖੰਡ ਜਾਪ ਉੱਪਰ ਆਰੰਭ ਹੋਣ ਲੱਗੇ ਹਨ ਜੀ ਆਪ ਜੀ ਦੀ ਦਸੀ ਮਰਜ਼ਾਦਾ ਅਨੁਸਾਰ ਸਮੁੱਚੇ ਸਮੁੱਦੀ ਹਾਜ਼ਰਾ ਹੈ ਜੀ ਰੋਟੀ ਰਹਿ ਹੋਈ ਪ੍ਰੇਰਨਾ ਕਰਕੇ ਪੂਰੀ ਗੁਰੂਆਂ ਨੇ ਪਾਤਸ਼ਾਹ ਜੀ ਇਸ ਬਾਣੀ ਦਾ ਫਲ ਪਿਛਲੀ ਆਤਮਾ ਨੂੰ ਬਖਸ਼ਿਸ਼ ਕਰਦੇ ਹੋਏ ਆਪਣੇ ਚਰਨਾਂ ਵਿੱਚ ਨਿਵਾਸ ਦੇਣਾ ਪਿੱਛੋਂ ਪਰਿਵਾਰ ਨੂੰ ਗੁੱਸਾ ਗੁੱਸਾ ਕਰਕੇ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਪਾਤਸ਼ਾਹ ਜੀ ਇਸ ਵਕਤ ਸਾਧਵੇਂ ਨੂੰ ਬਰਦਾਸ਼ਤ ਕਰਨ ਦੀ ਸਮਝ ਸੋਝੀ ਅਤੇ ਸਮਰਥ ਬਖਸ਼ਿਸ਼ ਕਰਦੀ ਮਹਾਰਾਜ ਜੀ ਜੈਸਾ ਬਾਲਕ ਭਾਈ ਸੁਭਾਈ ਲੱਖ ਅਪਰਾਧ ਕਮਾਵੇ ਹੈ ਕਰ ਉਪਦੇਸ਼ ਝਿੜਕੇ ਵਾ ਭਾਂਤੀ ਬਹੁਤ ਪਿਤਾ ਗੜ ਲਾਵੇ ਪਿਛਲੇ ਔਗੁਣ ਬਖਸ਼ ਲਏ ਪ੍ਰਭੂ ਆਗਿਆ ਮਾਰਗ ਪਾਵੇ ਦੀਆਂ ਬਰਕਤਾਂ ਬਖਸ਼ਿਸ਼ ਕਰਦੀਆਂ ਪਾਤਸ਼ਾਹ ਜੀ ਜੀਵ ਆਤਮਾ ਪਾਸੋਂ ਸੰਸਾਰ ਦੀ ਯਾਤਰਾ ਦੌਰਾਨ ਜਾਣੇ ਅਣਜਾਣੇ ਵਿੱਚ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ ਜੀ ਅੱਗੇ ਕੋ ਆਪਣੇ ਮਹਾਰਾਜ ਜੀ ਆਉਣ ਵਾਲੇ ਮਾਰਗ ਵਿੱਚ ਹਰ ਪ੍ਰਕਾਰ ਦੀ ਸਹਾਇਤਾ ਬਖਸ਼ਿਸ਼ ਕਰਨ ਜੀ ਜੀਵ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਅਤੇ ਉਸ ਦੀਪ ਕਾਲ ਵਾਸਤੇ ਆਪਣੇ ਚਰਨਾਂ ਵਿੱਚ ਭੇਟ ਕਰਨ ਜੀ ਸਮੂਹ ਸੰਗਤਾਂ ਦੀਆਂ ਤਰਫੋਂ ਪਿਤਾਵਾਂ ਦਰ ਪ੍ਰਵਾਨ ਕਰੋ ਕਦਮ ਕਦਮ ਦੇ ਲਾਉਣੇ ਇਸ ਬਾਣੀ ਦਾ ਉਤਪਾਦ ਵਾਲੀਆਂ ਸੰਗਤਾਂ ਦੇ ਹਿੰਦਿਆਂ ਦੇ ਕਦੇ ਸੋਹਣੇ ਪਰਿਵਾਰ ਵਿੱਚ ਪਰਿਵਾਰ ਦੇ ਕਾਰੋਬਾਰਾਂ ਰਿਸ਼ਤਿਆਂ ਵਿੱਚ ਵੱਧਦੇ ਕਮਾਈ ਦੇ ਵਿੱਚ ਵਰਤਾਂ ਗਲਤੂ ਦੀ ਦਰ ਚੱਲਣ ਜੀ ਅੰਮ੍ਰਿਤ ਵੇਲੇ ਦਾ ਜਾਗਣਾ ਨਾਮ ਬਾਣੀ ਅਤੇ ਬਾਣੀ ਦਾ ਪਿਆਰ ਬਖਸ਼ਿਸ਼ ਕਰਨਾ ਪਾਤਸ਼ਾਹ ਜੀ ਪਾਠੀ ਦਾਸ ਹਰ ਜਪਨ ਜੀ ਆਪ ਜੀ ਨੇ ਕਿਰਪਾ ਕਰਕੇ ਆਦਰ ਅਤੇ ਸਤਿਕਾਰ ਸਹਿਤ ਆਪਣੀ ਸੇਵਾ ਆਪ ਜੀ ਦਾ ਜੀ ਮਹਾਰਾਜ ਜੀ ਹਰ ਪ੍ਰਕਾਰ ਦੀ ਸਹਾਇਤਾ ਬਖਸ਼ਣੀ ਹਰ ਮੈਦਾਨ ਹਰ ਦਿਵਾਨ ਫਤਿਹ ਬਖਸ਼ਿਸ਼ ਕਰਨੀ ਜੋ ਭਾਵ ਹੈ ਤੋਂ ਰਾਖ ਲੈ ਹਮ ਸਰ ਪ੍ਰਭ ਆਏ ਰਾਮ ਰਾਜੇ ਹਮ ਗੁਰ ਵਿਗਾੜਨ ਦਿਲ ਸਰਾਤ ਹਰ ਲਾਦਰ ਖਾਏ ਹਮ ਬਾਤ ਤੂੰ ਗੁਰ ਪਿਤਾ ਹੈ ਜੀ ਮਨ ਸਮਝਾਏ ਜਨ ਨਾਨਕ ਦਾ ਸਰਖਾਂ ਦੇ ਹਮ ਪੈਜ ਸੇ ਪਰਿਵਾਰ ਦੀ ਪੈਜ ਪ੍ਰਤਮਾਨ ਅਤੇ ਸਨਮਾਨ ਬਖਸ਼ਿਸ਼ ਕਰਨ ਆਪਣਾ ਆਸ਼ੀਰਵਾਦ ਪਰਿਵਾਰ ਨੂੰ ਬਖਸ਼ਿਸ਼ ਕਰੋ ਮਹਾਰਾਜ ਜੀ ਸ਼ਿਵ ਪੁਰਾਣ ਨਾਲ ਸਭ ਜੀ ਦੇ ਜਾਪ ਕੋਈ ਮੰਨ ਜੀ ਕਰੇ ਪਾਕ ਸਾਹਿਬ ਸੂਰਜ ਪਵਿੱਤਰਾ ਹੁਣ ਲਾਭ ਭੋਗਣਾ ਗ੍ਰਹਿ ਪ੍ਰਸ਼ਾਦ ਦੀ ਦੇਵ ਹਰਿ ਹੈ ਜੀ ਦਾ ਪ੍ਰਵਾਨ ਹੋ ਗਏ ਦਰ ਪ੍ਰਵਾਨ ਹੋਏ ਦੇਵ ਸਾਧ ਆਪ ਜੀ ਦਾ ਨਾਮ ਜਪੇ ਕਲਾ ਵਾਹਿਗੁਰੂ ਸਾਹਿਬ ਜੀ ਆਪ ਜੀ ਦੇ ਵਰਤੇ ਸੁਖਭਾਗੇ ਅਤੇ ਸੌਂਦੇ ਸਰਬੱਤ ਰਾਹੇ ਮੰਦ ਹੋਣ ਦੀ ਕਿਰਪਾ ਕਰੋ ਪਾਵਨ ਪਵਿੱਤਰ ਉਪਦੇਸ਼ ਬਖਸ਼ ਕੇ ਆਈਆਂ ਸੰਗਤਾਂ ਨੂੰ ਲਗਰੀ ਨਗਰ ਨਿਹਾਲ ਕਰੋ ਤਥਾ ਸ੍ਰੀ ਅਖੰਡ ਜਪ ਆਰੰਭ ਕਰਨ ਦੀ ਆਗਿਆ ਵਜੋਂ ਸ੍ਰੀ ਗੁਰੂ ਤਾਰੇ ਵੱਲੋਂ ਜਿਨ੍ਹਾਂ ਬਿਨਾਂ ਪਵਿੱਤਰ ਨਾਮ ਸ੍ਰੀ ਸਤਨਾਮ ਵਾਹਿਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਤਿ ਸ੍ਰੀ ਅਕਾਲ।